ਜਿੰਨੀਆਂ ਆਏ ਚ ਪੇਂਟਿੰਗਾਂ ਨੇ ਨਾ ਇਹ ਦੇਖਣ ਵਾਲੀ ਚੀਜ਼ ਆ। ਆ ਚੌਂਕ ਜੇ ਦੇ ਸਾਹਮਣੇ ਇੱਥੇ ਵਧੀਆ ਵਿਊ ਆਉਂਦਾ ਆਹਾ ਟਾਵਰ ਦਾ। ਆ ਜਿਹੜੀ ਬਿਲਡਿੰਗ ਆ ਇਹਦਾ ਨਾਮ ਹੈਗਾ ਆਰਕ ਦੇ ਟ੍ਰਾਇਮਫ। ਹੁਣ ਮੈਨੂੰ ਪਤਾ ਨਹੀਂ ਜੇ ਮੇਰੀ ਪ੍ਰੋਨਾਂਸੀਏਸ਼ਨ ਸਹੀ ਸੀ ਜਾਂ ਸੋਕਾ ਮੋਨਾ। ਹੁਣ ਅਗਲਾ ਸਟਾਪ ਸਿੱਧਾ ਪੈਰਿਸ ਹੋਊਗਾ। फाइनली पहुंच गए पेरिस। बस पार्किंग लभ ली, इतने पार्किंग लभनी बहुत औखी आ, नहीं तो टो इतने टो बहुत होंगी गड्डी, ता करके इहदा इंतजाम पहले ही करके आयो। तुसी इत्थे आना बिल्कुल आईफल टावर दे मूहरे, ओ जिथे बसा जी खड़िया ने आ मतलब चौंक जी आ एक, इत्थे फ्री पार्किंग आ, इत्थे गड्डी ला सकते हो ठीक है। नहीं तो बाकी सारे जगह बहुत महंगी आंदी पार्किंग, तो जे ला भी दी फिर टो होने के ज्यादा चांसिस है। ये वधिया जगह। तो बाकी अज एक जनवरी आ करके अज इन्ना क्राउडड नहीं, नहीं तो आ जगह भरी होंगी आ। बाकी तो सब ओके आ, मौसम भी वधिया। हुण देखते हाँ भी जे उत्ते जाने लई टिकट मिल जाए, क्योंकि उत्ते तक भी जा सकते हैं टॉप फ्लोर तक, देखते हैं जाके जे टिकट मिल जाती है। ओके एक चीज़ होर, इत्थे आओगे आपका लगेज बचा के रखियो, आपका कोई एक्सपेंसिव चीज़ आ आपके नाल ही रखियो बैग च, क्योंकि इत्थे स्कैमर बहुत ने, इत्थे बहुत स्कैमर फिरदे ने। इत्थे थोनू बार बार एक ने रोक लिया उहदे कोलों चल के बाद चो दो जणे ने होर रोक लिया, ये चीज़ का ध्यान रखियो ठीक है। बाकी आपका घूमो फिरो, ये शहर बहुत सोहना, ये आईफल टावर आ इत्थे देखण नू। दो मेन मेन चीज़ा जिहड़ियां ने आईफल टावर ते इत्थे एक म्यूजियम भी हैगा, म्यूजियम उह च बहुत महंगी महंगी पेंटिंगां ने, उस तों बाद उत्थे चलांगे। ये फ्रेंच लोगों नू इंग्लिश बिल्कुल नहीं आती, आपका फोन ते इंटरनेट कनैक्शन हमेशा रखियो, क्योंकि कोई भी चीज़ जीवन तो चाहे कॉफ़ी ऑर्डर करनी आ वो चीज़ करके भी उन्होंने आपकी फ्रेंच च ही समझाना पैंदा, तां करके फोन ते ट्रांसलेट करके उन्होंने दिखाता। कि मैनू लग्या भी शायद जिहड़े लोग थोड़े जे हो होणगे थोड़े बुढ़े होणगे उन्हां नूं इंग्लिश आउंदी होगी इत्थे, पर सारिआं नूं बिल्कुल इंग्लिश का कुछ नहीं पता। पहला एक मेरे हंड दे मुंडा मैनूं मिलिआ सी, मैं उन्हूं पार्किंग बारे पुछिआ, उह मेरे वल झाक के वी इह की कही जांदा, कहिंदा नो इंग्लिश। सो ये कम्यूनीकेशन प्रॉब्लम आउंदी आ पराणा। बाकी आह सारे लोग वेट कर रहे हैं कि मैं बोलना खत्म करदा, घुमा के दिखा दो, इत्थे इन्ने लोग भीड़ हो गई, मैं बाद चों तुहानूं समझाउंदा। मैं उत्थे खड़ के बोल रहा सी, वो सारे रुक गए, जिवें न्यूज़ रिपोर्टर नहीं बोल रहा हुंदा वी पहला बोल लैण दो, फिर वो हुंदा। आ चौंक जे दे सामने इत्थे वधिया व्यू आउंदा आहा टावर दा, इत्थे आपदे वधिया फोटो फोटो खिंच लिओ ठीक है। तो बाकी अगे देखते आले दुआले इत्थे घूमण फिरन नूं की आ, जिद्दण छुट्टी वाला दिन होवे उद्दण पार्किंग फ्री ही हुंदी आ बिल्कुल। जे मैं दिखाया नहीं सी आईफल टावर दे मूहरे आ चौंक जिहा जिहड़ा, इत्थे तुसीं आ के गड्डी ला दो, आ जिहड़ा ब्लॉक जिहा बणाया आईफल टावर वाली साइट घूम ली, हुण आपां पेरिस च होर जाके देखदे आं होर घूमण वाली चीज़ां ठीक है। चलो आ पहुंच गए इत्थे, बहुत सोहनी जगह बनाई हुई आ। वैसे मैनू हुण उही गल लग रही आ, क्योंकि अज इन्नी भीड़ है नहीं भी, प्रोबेबली अज वो एक जनवरी करके वो नवे साल करके बंद आए भी अंदर जा नहीं सकते, उही गल ना हो जाए। इज द म्यूजियम ओपन? No English? No English. Oh, okay. French? No. English. Is the museum open today? No, it's closed, man. Because of the new year? Yeah. Oh, okay. Abbe,
ਮਿਊਜ਼ੀਅਮ ਬੰਦ ਆ ਜਿੱਦਾਂ ਕਿ ਸੁਣ ਲਿਆ ਤੁਸੀਂ ਜਦ ਤੱਕ ਆਹ ਦੇਖ ਲਓ ਸਟੈਚੂ ਯਾਰ ਗਲਤ ਟਾਈਮ ਪੈਰਿਸ ਆ ਗਏ ਲਿਟਰਲੀ ਆਹ ਚੀਜ਼ ਜਿਹੜੀ ਸੀ ਇਹ ਦੇਖਣ ਵਾਲੀ ਸੀ ਜਿੰਨੀਆਂ ਇਹ 'ਚ ਪੇਂਟਿੰਗਾਂ ਨੇ ਨਾ ਇਹ ਦੇਖਣ ਵਾਲੀ ਚੀਜ਼ ਆ ਇਹ ਦੇਖੋ ਤੁਹਾਡੇ ਨਾਲ ਕਦੇ ਇੰਨੀ ਮਾੜੀ ਹੋਈ ਤੁਸੀਂ ਇੰਨੀ ਦੂਰ ਘੁੰਮਣ ਵੀ ਆਏ ਹੋ ਅਤੇ ਤੁਹਾਨੂੰ ਬਾਹਰੋਂ ਬਾਹਰ ਸਾਰਾ ਸ਼ਹਿਰ ਦੇਖਣਾ ਪੈਣਾ ਕਿਉਂਕਿ ਸਭ ਕੁਛ ਬੰਦ ਹੈ ਨਿਊ ਈਅਰ ਕਰਕੇ ਬਾਕੀ ਆਪਦਾ ਚਿੱਲ ਕਰੋ ਸ਼ਹਿਰ ਬਹੁਤ ਸੋਹਣਾ ਇਹ ਬਹੁਤ ਹੀ ਵਧੀਆ ਬਣਾਇਆ ਹੋਇਆ ਆ ਬਿਲਡਿੰਗ ਸਟਰਕਚਰ ਹੀ ਮੈਨੂੰ ਤਾਂ ਇਹਨਾਂ ਦਾ ਬਹੁਤ ਵਧੀਆ ਲੱਗ ਰਿਹਾ ਕਿੰਨਾ ਸੋਹਣਾ ਤਾਂ ਕਰਕੇ ਐਨ ਆਉਂਗੇ ਪੂਰੀ ਰੀਜਨ ਆ ਘੁੰਮਿਓ ਅਤੇ ਜੇ ਤੁਸੀਂ ਸ਼ੋਰਟ ਟਾਈਮ ਲਈ ਆਉਣਾ ਨਿਊ ਈਅਰ ਨੂੰ ਤਾਂ ਬਿਲਕੁਲ ਨਾ ਆਇਓ ਮੈਂ ਸੁਜੈਸਟ ਕਰਦਾ ਤੁਸੀਂ ਇੱਥੇ ਘੁੰਮਣ ਆ ਸਕਦੇ ਹੋ ਗਰਮੀਆਂ 'ਚ ਬੈਸਟ ਰਹੂਗਾ ਗਰਮੀਆਂ 'ਚ ਘੁੰਮਣ ਆਉਣਾ ਥੱਲੇ ਇੱਥੋਂ ਵੀ ਨਹੀਂ ਕੁਛ ਦਿਖਦਾ ਅੰਡਰਗਰਾਊਂਡ ਜਾ ਕੇ ਤਾਂ ਥੋੜ੍ਹਾ ਥੋੜ੍ਹਾ ਮੀਂਹ ਪੈਣ ਲੱਗ ਗਿਆ ਸੀ ਹੁਣ ਠੀਕ ਹੋ ਗਿਆ ਮੌਸਮ ਆਹ ਚੀਜ਼ ਨਹੀਂ ਸਮਝ ਆਈ ਇਹ ਹੈ ਕੀ ਚੀਜ਼ ਆ ਜਿਹੜੀ ਵਿਚਾਲੇ ਲਾਈ ਬਹੁਤ ਯਾਰ ਪੈਰਿਸ ਪੈਰਿਸ ਨੇ ਦਿਲ ਲੈ ਲਿਆ ਬਾਹਲਾ ਸੋਹਣਾ ਸ਼ਹਿਰ ਆ ਅਗਲੀ ਵਾਰ ਪੂਰਾ ਐਨ ਰੀਜਨ ਘੁੰਮਣ ਆਵਾਂਗੇ ਹਫ਼ਤੇ ਲਈ ਪੂਰਾ ਐਨ ਹਫ਼ਤਾ ਇਹਦੇ ਲਈ ਕੱਢਣਾ ਅੱਜ ਕਿਉਂਕਿ ਸਭ ਕੁਛ ਬੰਦ ਆ ਕਿਸਮਤ ਨੇ ਸਾਥ ਨਹੀਂ ਦਿੱਤਾ ਅਤੇ ਮੈਂ ਲੋਕ ਇੱਥੇ ਫੋਟੋਗ੍ਰਾਫੀ ਬਹੁਤ ਕਰ ਰਹੇ ਨੇ ਮੈਂ ਲੋਕਾਂ ਦੀਆਂ ਫੋਟੋਆਂ 'ਚ ਆ ਰਿਹਾ ਓਕੇ ਚੱਲ ਬਾਕੀ ਯੂਰਪ ਦਾ ਟ੍ਰਿਪ ਬਾਕੀ ਸਾਰਾ ਵਧੀਆ ਰਿਹਾ ਸਵਿਟਜ਼ਰਲੈਂਡ ਘੁੰਮ ਲਏ ਜਰਮਨੀ ਇੱਕ ਦਿਨ ਸਪੈਂਡ ਕਰ ਲਿਆ ਪੈਰਿਸ ਵੀ ਬਹੁਤ ਸੋਹਣਾ ਸ਼ਹਿਰ ਆ ਹੁਣ ਮੈਨੂੰ ਇਹ ਹੋ ਰਿਹਾ ਵੀ ਜੋ ਬੰਦਾ ਇੰਨੀ ਦੂਰ ਤੱਕ ਆਉਂਦਾ ਅਤੇ ਕੁਛ ਦੇਖ ਨਹੀਂ ਹੁੰਦਾ ਬਸ ਬਾਹਰੋਂ ਬਾਹਰ ਇੱਕ ਦੇਖ ਕੇ ਚੱਲ ਜਾਂਦਾ ਇਹ ਚੀਜ਼ ਆ ਲੋਕ ਲਿਟਰਲੀ ਦੁਨੀਆਂ ਤੋਂ ਦੂਰ ਦੂਰ ਆਉਂਦੇ ਨੇ ਆਹ ਚੀਜ਼ ਦੇਖਣ ਅਸੀਂ ਇੱਥੇ ਆਏ ਹਾਂ ਅਤੇ ਅੱਜ ਬੰਦ ਆ ਤਾਂ ਕਰਕੇ ਪਰ ਬਹੁਤ ਹੀ ਜ਼ਿਆਦਾ ਸੋਹਣਾ ਮਤਲਬ ਜਿੰਨੇ ਵੀ ਮੈਂ ਸ਼ਹਿਰ ਮੈਂ ਬਾਰ ਬਾਰ ਇਹ ਚੀਜ਼ ਤਾਂ ਰਿਪੀਟ ਕਰ ਰਿਹਾ ਜਿੰਨੇ ਵੀ ਮੈਂ ਯੂਰਪ ਦੇ ਸ਼ਹਿਰ ਘੁੰਮੇ ਨੇ ਇਹ ਸਭ ਨੂੰ ਜ਼ਿਆਦਾ ਮੈਨੂੰ ਪੈਰਿਸ ਨੇ ਇੰਪ੍ਰੈਸ ਕੀਤਾ ਇੰਨਾ ਵਧੀਆ ਜਿੰਨੀ ਤਾਰੀਫ ਕਰਾਂ ਉਨੀ ਘੱਟ ਬਸ ਉਹ ਆਈਫਲ ਟਾਵਰ ਕੋਲ ਥੋੜ੍ਹਾ ਜਿਹਾ ਗੰਦਗੀ ਸੀ ਉਹ ਤਾਂ ਕਰਕੇ ਵੀ ਕੱਲ੍ਹ ਹੁਣ ਨਿਊ ਈਅਰ ਪਾਰਟੀ ਕੀਤੀ ਸਾਰਿਆਂ ਨੇ ਸੈਲੀਬ੍ਰੇਸ਼ਨ ਕੀਤੀ ਉਹਦੇ ਕਰਕੇ ਸੀ ਪਰ ਉਹ ਸਾਫ਼ ਕਰ ਰਹੇ ਸੀ ਉੱਥੇ ਵੀ ਹੋਰ ਬਾਕੀ ਸਭ ਵਧੀਆ ਜੀ ਮੈਂ ਚੱਲਦਾ ਬੰਦ ਆ ਚਾਹੇ ਸਭ ਕੁਛ ਹੈ ਉਹ ਉੱਥੇ ਵੀ ਆਈਫਲ ਟਾਵਰ ਵੀ ਉੱਤੇ ਜਾਣ ਦਿੰਦੇ ਸੀ ਭੀੜ ਭਾਜੀ ਰਾਤੀ ਗਏ ਜਿੱਥੇ ਵੀ ਦੁਨੀਆਂ 'ਚ ਜਾਓ ਪੰਜਾਬੀ ਹਮੇਸ਼ਾ ਮਿਲਦੇ ਨੇ ਆਹ ਮੈਨੂੰ ਪੰਜਾਬੀ ਵੀਰ ਮਿਲਿਆ ਸੀ ਇੱਥੇ ਅਤੇ ਬਸ ਖੈਰ ਹੋਰ ਕੀ ਕਹਾਂ ਤੁਹਾਨੂੰ ਆਹ ਲੂਵਰ ਮਿਊਜ਼ੀਅਮ ਆ ਪੈਰਿਸ ਦਾ ਪਹਿਲਾਂ ਮਿਲਿਆ ਸੀ ਮੇਰਾ ਨਾਂ ਕੀ ਹੈ ਤੇਰਾ ਮੇਰਾ ਭਾਈ ਜੋਤ ਨਾਂ ਹੈ ਮੇਰਾ ਅਨਮੋਲ ਆ ਬਹੁਤ ਵਧੀਆ ਲੱਗਿਆ ਮਿਲ ਕੇ ਮੈਂ ਉਹੀ ਕਹਿੰਦਾ ਸੀ ਮੈਂ ਕਿਹਾ ਪੰਜਾਬੀ ਲੋਕ ਤਾਂ ਆਪਾਂ ਸਭ ਕਿਤੇ ਮਿਲ ਜਾਂਦੇ ਨੇ ਕੋਈ ਗੱਲ ਭਾਜੀ ਏਡੀ ਕੋਈ ਚੱਕਰ ਨਹੀਂ ਹੁੰਦਾ ਨਾ ਉਹੀ ਹੋਇਆ ਹੋਰ ਸਭ ਠੀਕ ਆ ਸਭ ਵਧੀਆ ਭਾਜੀ ਸਭ ਵਧੀਆ ਹੋਰ ਮਿਲ ਕੇ ਵਧੀਆ ਲੱਗਾ ਭਾਜੀ ਹੈ ਮਿਲ ਕੇ ਵਧੀਆ ਲੱਗਾ ਹਾਂ ਥੈਂਕ ਯੂ ਬ੍ਰੋ ਆਪਣਾ ਬੰਦਾ ਮਿਲਣਾ ਥੋੜਾ ਹੁੰਦਾ ਨਾ ਉਹ ਵਧੀਆ ਲੱਗਦਾ ਮੈਨੂੰ ਵੀ ਜਿਆਦਾ ਇੱਥੇ ਗੋਰੇ ਦਿਖੇ ਸੀ ਜਾਂ ਆਹ ਚਾਈਨੀਜ਼ ਜੇ ਆਪਣੇ ਹਾਂ ਆਪਣੇ ਪੰਜਾਬੀ ਇੰਡੀਆ ਤੋਂ ਕਿੱਥੋਂ ਵੀਰ ਇੰਡੀਆ ਹਰਿਆਣਾ ਤੋਂ ਭਾਜੀ ਹਰਿਆਣਾ ਤੋਂ ਨਾਲ ਤੋਂ ਉਹ ਠੀਕ ਹੈ ਨਾ ਬਹੁਤ ਵਧੀਆ ਗੱਲ ਆ ਕੋਈ ਨਹੀਂ ਵੀਰੇ ਮਿਹਨਤ ਕਰੋ ਲੱਗਿਆ ਤੈਨੂੰ ਮਿਲ ਕੇ ਚਲੋ ਠੀਕ ਆ ਜਿਹੜੀ ਬਿਲਡਿੰਗ ਆ ਇਹਦਾ ਨਾਂ ਹੈਗਾ ਆਰਕ ਦੇ ਤ੍ਰਿਉਂਫ ਹੁਣ ਮੈਨੂੰ ਪਤਾ ਨਹੀਂ ਜੇ ਮੇਰੀ ਪ੍ਰੋਨਾਉਂਸੀਏਸ਼ਨ ਸਹੀ ਸੀ ਜਾਂ ਨਹੀਂ ਜੇ ਗਲਤ ਕਿਹਾ ਤਾਂ ਮਾਫ਼ੀ ਕਰੋ ਇਹ ਜਿਹੜੀ ਬਿਲਡਿੰਗ ਇਹਦਾ ਪਰਪਸ ਕੀ ਸੀ ਇਹ ਜਿੰਨੇ ਫਰੈਂਚ ਲੋਕਾਂ ਨੇ ਫਰੈਂਚ ਰੈਵੋਲਿਊਸ਼ਨ ਲਈ ਲੜਿਆ ਸੀ ਅਤੇ ਨੈਪੋਲੀਓਨਿਕ ਵਾਰ ਲਈ ਲੜਿਆ ਸੀ ਉਹਨਾਂ ਸਾਰਿਆਂ ਦੇ ਓਨਰ 'ਚ ਬਣਾਈ ਗਈ ਅਤੇ ਉਹਨਾਂ ਸਾਰੇ ਜਿਹੜੇ ਜਿਹੜੇ ਲੋਕ ਸ਼ਹੀਦ ਹੋਏ ਸੀ ਉਹ ਲੜਾਈ ਲੜਦੇ ਉਹਨਾਂ ਸਾਰਿਆਂ ਦੇ ਨਾਮ
ਉਹਨਾਂ ਸਾਰਿਆਂ ਦੇ ਨਾਮ ਇੱਥੇ ਇਹਦੇ ਸਰਫੇਸ ਤੇ ਲਿਖੇ ਨੇ ਅੰਦਰ ਤੇ ਬਾਹਰ ਤੇ ਇਹਦੇ ਅੰਦਰ ਵੀ ਜਾ ਸਕਦੇ ਆ ਆਬਵੀਅਸਲੀ ਪਰ ਹੁਣ ਮੈਂ ਟਿਕਟ ਪਤਾ ਨਹੀਂ ਕਿੰਨੇ ਦੀ ਕਿਉਂਕਿ ਅੱਜ ਵੀ ਇਹ ਵੀ ਚੀਜ਼ ਬੰਦੀ ਆ ਅੱਜ ਤਾਂ ਸਭ ਕੁਝ ਬੰਦ ਆ ਅੱਜ ਗਲਤ ਤੇ ਨਾ ਉਹ ਤੇ ਮੈਨੂੰ ਦੇਖ ਰਹੇ ਉੱਥੇ ਨਾਲ ਲਿਖੇ ਹੋਏ ਨੇ ਕਈ ਜਾਣਿਆਂ ਦੇ ਉਹ ਕਈ ਜਾਣਿਆਂ ਦੇ ਨਾਂ ਲਿਖੇ ਹੋਏ ਨੇ ਇੱਥੇ ਹੀ ਪਰ ਅੰਦਰ ਤੇ ਬਾਹਰਲੇ ਸਰਫੇਸ ਤੇ ਸਭ ਕਿਤੇ ਉਹਨਾਂ ਦੇ ਲਿਖੇ ਹੋਏ ਨੇ ਉਹਨਾਂ ਦੇ ਓਨਰ 'ਚ ਬਣਾਈ ਸੀ चलो ठीक है फिर अज का पैरिस वाला ब्लॉग इतने खत्म करते हैं होप करता थोड़ा वीडियो पसंद आई हो पे मैं मशहूर मशहूर चीज़ा दिखाती हाँ भी पैरिस से सब नू फेमस स्पॉट कड़े ने ते बाकी अज सब कुछ बंद सी अंदर जाके दिखा नहीं सकिया ते जे वीडियो पसंद आई लाइक शेयर कॉमेंट सबसक्राइब कर दो ते आपको मिलते हैं अगली बार ओके।